दोस्तों आज मैं पंचायती जमीना दा जो एक अभियान चल रहा वा पंजाब सरकार वालों उदे ते चर्चा करनी है। इंपोर्टेंट इशू आ, बहुत सारा पंजाब दियां जिहड़ियां पंचायतां दियां सरकारी जमीना ने वो ताकतवर लोगों के कब्जे के थले आ। उहदा कैंपेन एक स्टार्ट किया होया, उहदे दो पहलू ने, उहनां बारे मैं तुहाडे नाल गल करनी। थोड़े जे कुछ दोस्त अगर जुड़ जाएंगे तो विल स्टार्ट ऑफ दैट। इस तरह वा कि तुसी सारे देख रहे हो कि पिछले कुछ दिनों तो मैं ही मुद्दा उठाया सीगा कि पंजाब दे विच लगभग 6 लाख एकड़ जमीन पंजाब दी पंचायतां दी शामलाट दी जमीन नजायज कब्जे च है और इस नूं पंजाब सरकार नूं छुड़ाउणा चाहिए। और उहदा मैं एक वेरवा दिता सी बकायदा कि जस्टिस कुलदीप सिंह कमिशन जिहड़े रिटायर्ड जज सी सुप्रीम कोर्ट ऑफ इंडिया दे, उहनां नूं हाई कोर्ट दी एक पटिशन दे जरिए उन्हां दा कमिशन स्थापित किया गया सीगा। कोई 2010 की गल हैगी, अप्रोक्सीमेटली 10-11 साल पहला। सो जस्टिस कुलदीप सिंह एक बड़े नोन ज्यूरिस्ट ने, बड़े इंडिपेंडेंट माइंड ने और बड़े इंसाफ पसंद ते ऑनेस्ट आदमी रहे सारी जिंदगी। उन्होंने एक कल्ले मोहाली जिले का एक प्रोपर सर्वे किया, उन्होंने मोहाली का ही कहा गया से ज्यादा। तो जस्टिस कुलदीप सिंह कमिशन की दो भागां च रिपोर्ट हैगी, उहदे च पाया गया कि 50,000 एकड़ पंचायत की लैंड ताकतवर पोलिटिकल ब्यूरोक्रैट्स के अफसरशाही के हाथ में है। 50,000 एकड़ जिहदी कीमत बेशकीमती जमीन, क्योंकि जो चंडीगढ़ न्यू चंडीगढ़ की गल कर लिए तो 2-3 करोड़ का एकड़ है। जब जीरकपुर साइड की गल कर लिए जिथे स्काई स्क्रेपर बिल्डिंग्स बनिया हुई उ 5-6 करोड़ न एकड़ है। जो मोहाली प्रोपर की गल कर लिए भी बहुत सारिया जमीन मोहाली दे इर्द गिर्द शहर के इर्द गिर्द करोड़ा रुपए नूं एकड़ जमीना सी। खैर उस वक्त तो पिछलियां सरकारां ने उसनूं ठंडे बस्ते च पाता, मैं उसनूं स्वीकार करन च कोई गुरेज नहीं करता। और क्योंकि उन्होंने अपने सैल्फ वेस्टड इंटरस्ट सीगे, उहदे च बादल परिवार का इंटरस्ट सीगा, उहदे च कैप्टन अमरिंदर सिंह का इंटरस्ट सीगा, उहदे च बहुत सारे फॉर्मर मिनिस्टर्स MLAs का इंटरस्ट सी, उहदे च बहुत सारे अफसर हमेशा बच जाते हैं जिहड़े चीफ सैकटरी लैवल के ऑफिसर सीगे, DGP सुमेध सिंह सैनी वर्गे ऑफिसर सीगे, और वड्डे वड्डे जिहड़े IAS ऑफिसर IPS ऑफिसर रेवन्यू डिपार्टमेंट के ऑफिसर। यह सारा 50,000 एकड़ का वेरवा उस उहदे नाल ही जदों नवजोत सिद्धू मिनिस्टर बने, उन्होंने एक सब कमेटी बनाई एक उसे सिलसिले च। चंद्रशेखर जिहड़े हुण रिटायर्ड ने, ADGP रिटायर हुए ने, IPS ऑफिसर सीगे, वह भी आप काफ़ी ऑनेस्ट रहे ने, उन्होंने सारिया जमीन आइडेंटीफाई की। हुण कैंपेन चलाया होया इस वक्त जिहड़े कुलदीप धालीवाल पंचायत मिनिस्टर ने, उन्होंने आप परसनली कैंपेन चलाया होया वा, और वो जाती तौर पर पिंडां दे विच जाके कोई कितने 10 किले छुड़ा ले, कितने 20 किले छुड़ा ले, कितने 5 किले छुड़ा ले, कितने ज्यादा भी जमीन छुड़वा रहे ने। मेरा इहदे च अज तुहाडे नाल विचार चर्चा करन दा मकसद यह आ कि इहदे च ना दो तरह के नजायज़ कब्जे ने। एक हैगे नजायज़ कब्जे जिन्हां दा मैं जिक्र किया, पावरफुल पोलीटिशियनस, पावरफुल ब्यूरोक्रैट्स, अफसरशाही सारी इन्हां लोगां दे, तां बड़े पहले ही बड़े तनाट आदमी ने, अमीर आदमी ने, इन्हां दे कोल सैकड़े करोड़ों दी, कईआं कोल करोड़ों दी, कईआं कोल बहुत हज़ारां करोड़ों रुपए की प्रॉपर्टी आ, ते इन्हां ने फिर भी जमीनां जिहड़ियां कब्जे कीतियां पहल दे आधार ते, पहलां इन्हां तों छुड़ाउणियां चाहीदियां कुलदीप धालीवाल नूं। वो उल्टा चल पे ने, वह चल गए ने पिंडां दे विच जिहड़े गरीब आदमी ने, जिहड़े बेचारे लैंडलैस किसान है, जिहड़े बेजमीने किसान सी ना, जिदा कल एक मेरे तुहाडे सोशल मीडिया ध्यान ते लिआउणा, झलेड़ी कलां पिंड हैगा फतेहगढ़ साहब दे विच, उत्थे पुलिस नाल लैके मिनिस्टर जिहड़ा उह अपनी जमीन छुड़ाउण चले गया, तो किसानां नूं घरां दे विच बंद करता। उन्होंने फिर आके सोशल मीडिया ते आके TV चैनल्स कहा कि असीं तां 1-1, 2-2, 3-3 एकड़ दे मालिक आ, असीं बेजमीने सीगे, असीं 70 साल तों इह जिहड़ियां जमीनां सीगियां, असीं 70 साल तों इह जमीनां आबाद कीतियां, ਇਹ ਬੰਜਰ ਸੀਗੀਆਂ, ਅਸੀਂ ਇਹਨਾਂ ਨੂੰ ਮਿਹਨਤ ਕਰਕੇ ਇਹਨਾਂ ਨੂੰ ਜ਼ਮੀਨਾਂ ਨੂੰ ਆਬਾਦ ਕਰਕੇ ਤੇ ਅਸੀਂ ਇਹਨਾਂ ਤੇ ਕਾਸ਼ਤ ਕਰਕੇ ਆਪਣੀ ਰੋਟੀ ਕਮਾਉਂਦੇ ਆ ਔਰ ਆਪਣੇ ਪਰਿਵਾਰਾਂ ਨੂੰ ਪਾਲਦੇ। ਇਹ ਪਹਿਲੂ ਬਹੁਤ ਇੰਪੋਰਟੈਂਟ ਆ ਜਿਹੜਾ ਮਿਨਿਸਟਰ ਨੂੰ ਸਮਝ ਲੈਣਾ ਚਾਹੀਦਾ, ਸਰਕਾਰ ਨੂੰ ਸਮਝ ਲੈਣਾ ਚਾਹੀਦਾ ਕਿ ਇਹ ਜਿਹੜੇ 5 ਏਕੜ ਤੋਂ ਥੱਲੜੇ ਕਿਸਾਨ, ਬੇਜ਼ਮੀਨੇ ਕਿਸਾਨ ਜਿਨ੍ਹਾਂ ਦੇ ਕੋਲ ਕੋਈ ਜ਼ਮੀਨ ਨਹੀਂ ਸੀ, ਚਾਹੇ ਉਹਦੇ 'ਚ ਜਨਰਲ ਕੈਟੇਗਰੀ ਆਉਂਦੀ ਤੇ ਚਾਹੇ ਉਹਦੇ 'ਚ ਕੋਈ ਦਲਿਤ ਕਿਸਾਨ ਆਉਂਦੇ ਨੇ, ਇਹਨਾਂ ਤੋਂ ਥੋੜੋ ਜ਼ਮੀਨਾਂ ਆਪਾਂ ਛੁਡਾਉਣ ਦਾ ਇਹ ਅਭਿਆਨ ਚਲਾਉਣਾ ਚਾਹੀਦਾ। ਇਹਨਾਂ ਨੂੰ ਤਾਂ ਇੱਕ ਬੈਠ ਕੇ ਨੀਤੀ ਬਣਾਓ, ਇਹਨਾਂ ਨੂੰ ਤੁਸੀਂ ਲੈਜੀਟਿਮਾਈਜ਼ ਕਰ ਦਿਓ, ਇਹਨਾਂ ਦੀਆਂ ਕੀਮਤਾਂ ਪਾ ਕੇ
ਇਹਨਾਂ ਨੂੰ ਸਰਲ ਸਾਦੀਆਂ 20 ਸਾਲਾਂ ਦੀਆਂ ਛੋਟੀਆਂ ਕਿਸ਼ਤਾਂ ਬਣਾ ਕੇ ਇਹਨਾਂ ਨੂੰ ਸਗੋਂ ਮਾਲਕ ਬਣਾ ਦਿਓ ਤਾਂ ਕਿ ਰੋਟੀ ਖਾ ਸਕਣ। ਨਜਾਇਜ਼ ਕਬਜ਼ੇ ਤਾਂ ਹੈਗੇ ਨੇ ਲੈਂਡ ਸ਼ਾਰਕਸ ਦੇ, ਲੈਂਡ ਮਾਫੀਆ ਦੇ, ਵੱਡੇ ਵੱਡੇ ਲੋਕ ਜਿਨ੍ਹਾਂ ਨੇ ਮੋਹਾਲੀ ਜ਼ਿਲ੍ਹੇ ਦੇ ਇਰਦ ਗਿਰਦ ਕਰੋੜਾਂ ਰੁਪਏ ਦੀ ਜ਼ਮੀਨਾਂ ਤੇ, ਸਰਕਾਰੀ ਜ਼ਮੀਨਾਂ ਤੇ ਬਿਲਡਿੰਗਾਂ ਬਣਾਈਆਂ ਨੇ, ਫਾਰਮ ਹਾਊਸ ਬਣਾਏ ਨੇ, 100-100 ਏਕੜ, 150-150 ਏਕੜ, ਇੱਕ ਇੱਕ ਆਦਮੀ ਨੇ ਕਬਜ਼ਾ ਕੀਤਾ। ਇਹ ਜ਼ਮੀਨਾਂ ਛਡਾਉਣ ਦੀ ਪ੍ਰਾਇਰਿਟੀ ਪਹਿਲਾਂ ਮਿਨਿਸਟਰ ਨੂੰ ਚਾਹੀਦੀ ਸੀਗੀ, ਲੇਕਿਨ ਉਹ ਉਲਟ ਪਾਸੇ ਚਲੇ ਗਏ ਨੇ। ਔਰ ਮੈਂ ਮਿਨਿਸਟਰ ਨੂੰ ਕਹਿਣਾ ਚਾਹੁੰਦਾ ਕਿ ਬਜਾਏ ਕਿ ਆਪ ਤੁਸੀਂ ਕਿੰਨੀਆਂ ਜ਼ਮੀਨਾਂ ਵਿਜ਼ਿਟ ਕਰ ਲਓਗੇ, ਤੁਹਾਨੂੰ ਪਤਾ ਹੋਣਾ ਚਾਹੀਦਾ ਪੰਜਾਬ ਦੇ ਵਿੱਚ ਜੇ 50,000 ਏਕੜ ਇਕੱਲੇ ਮੋਹਾਲੀ ਵਿੱਚ ਤਾਂ 6,00,000 ਏਕੜ ਜ਼ਮੀਨ ਐਸਟੀਮੇਟਡ ਆ ਸਾਰੇ ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਜਿਹੜੀ ਨਜਾਇਜ਼ ਕਬਜ਼ੇ 'ਚ ਆ। ਜੇ ਮਿਨਿਸਟਰ ਆਪ ਜਾਣ ਲੱਗ ਜੂ ਹਰ ਥਾਂ ਤੇ ਤਾਂ 6,00,000 ਏਕੜ ਨੂੰ 60 ਸਾਲ ਲੱਗਣਗੇ ਜ਼ਮੀਨ ਛਡਾਉਣ ਵਾਸਤੇ। ਉਹਦੇ ਨਾਲ ਬੈਟਰ ਇਹ ਨਹੀਂਗਾ ਕਿ ਤੁਹਾਡੇ ਕੋਲ ਸਰਕਾਰੀ ਅਮਲਾ ਵਾ, ਤੁਹਾਡੇ ਕੋਲ ਪੰਜਾਬ ਦੀ ਵਿਧਾਨ ਸਭਾ, ਪੰਜਾਬ ਦਾ ਸਰਕਾਰ ਹੈ। ਔਰ ਜਿਹੜਾ ਇਹ ਪੰਚਾਇਤੀ ਐਕਟ ਸੀਗਾ, ਜਿਹੜਾ ਦ ਪੰਜਾਬ ਵਿਲੇਜ ਕਾਮਨ ਲੈਂਡਸ ਰੈਗੂਲੇਸ਼ਨ ਐਕਟ ਹੈ 1961 ਦਾ, ਇਹਦੇ ਸਾਰੀਆਂ ਪ੍ਰੋਵੀਜ਼ਨਸ ਆ। ਜੇ ਤੁਹਾਨੂੰ ਲੱਗਦਾ ਵਾ ਕਿ ਇਹਦੇ 'ਚ ਕੋਈ ਘੱਟ ਪ੍ਰੋਵੀਜ਼ਨ ਹੈ, ਤੁਸੀਂ ਇਸ ਨੂੰ ਵਿਧਾਨ ਸਭਾ 'ਚ ਇਹ ਬਿੱਲ ਇੰਟਰੋਡਿਊਸ ਕਰੋ, ਇਹਨੂੰ ਅਮੈਂਡ ਕਰਕੇ ਹੋਰ ਅਧਿਕਾਰ ਲੈ ਲਓ ਜਿਹਦੇ ਨਾਲ ਕਿ ਛਡਾਉਣ ਦਾ ਰਸਤਾ ਸਰਲ ਹੋ ਜਾਵੇ, ਬਜਾਏ ਕਿ ਥਾਂ ਥਾਂ ਤੇ ਜਾ ਕੇ ਨਾਲ ਕੈਮਰੇ ਲਿਜਾ ਕੇ ਨਾਲ 100 ਬੰਦਾ ਪੁਲਿਸ ਦਾ ਲਿਜਾ ਕੇ ਲੋਕਾਂ ਨੂੰ ਘਰਾਂ 'ਚ ਡੱਕ ਕੇ ਉਹ ਤੁਸੀਂ ਜ਼ਮੀਨਾਂ ਛਡਾਉਣ ਦਾ ਚੱਕਰ ਤੁਹਾਡਾ ਟੋਟਲੀ ਗਲਤ ਹੈਗਾ। ਔਰ ਜ਼ਿਆਦਾ ਮਾਲਵੇ ਦੇ 'ਚ ਅਟੈਕ ਕਰਤਾ, ਮਾਝੇ 'ਚ ਵੀ ਘੱਟ ਨਜ਼ਰ ਆ ਰਿਹਾ ਕਿ ਮਾਝੇ 'ਚ ਤਾਂ ਕੋਈ ਜ਼ਮੀਨ ਛਡਾਉਣ ਦਾ ਉਪਰਾਲਾ ਜ਼ਿਆਦਾ ਨਹੀਂ ਕੀਤਾ ਗਿਆ ਮਿਨਿਸਟਰ ਵੱਲੋਂ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਇਹਦਾ ਤਰੀਕੇਕਾਰ ਗਲਤ ਹੈਗਾ। ਜਸਟਿਸ ਕੁਲਦੀਪ ਸਿੰਘ ਕਮਿਸ਼ਨ ਦੀ ਰਿਪੋਰਟ ਚੱਕੋ, ਪਹਿਲਾਂ ਮੋਹਾਲੀ ਨੂੰ ਲਵੋ ਐਜ਼ ਅ ਵਾਟ ਸ਼ੁਡ ਆਈ ਸੇ ਮਾਡਲ ਡਿਸਟ੍ਰਿਕਟ। ਔਰ ਇਹਦੇ 'ਚ ਜਿਹੜੇ ਵੱਡੇ ਆਦਮੀ ਬੈਠੇ ਨੇ ਸਾਰੇ ਜਿਨ੍ਹਾਂ ਨੇ ਇਹਨਾਂ ਜ਼ਮੀਨਾਂ 'ਤੇ ਨਜਾਇਜ਼ ਕਬਜ਼ੇ ਕੀਤੇ, ਉਹਨਾਂ ਨੂੰ ਛਡਵਾਓ ਪਹਿਲਾਂ। ਤੁਸੀਂ ਗਰੀਬਾਂ ਦੁਆਲੇ ਜਦੋਂ ਹੋ ਜਾਂਦੇ ਤਾਂ ਪੰਜਾਬ ਦੇ ਵਿੱਚ ਹਾਹਾਕਾਰ ਮਚਣੀ ਸ਼ੁਰੂ ਹੋ ਗਈ ਆ। ਔਰ ਮੈਨੂੰ ਬਹੁਤ ਸਾਰੀਆਂ ਕੰਪਲੇਂਟਸ ਆਈਆਂ ਕਿ ਜੀ ਅਸੀਂ ਤਾਂ 1 ਕਿੱਲੇ 2 ਕਿੱਲੇ ਦੇ ਬਹੁਤ ਅੱਤ ਗਰੀਬ ਪਰਿਵਾਰ ਹੈਗੇ ਆ ਅਤੇ ਸਾਡੀਆਂ ਜ਼ਮੀਨਾਂ ਖੋਹਣ 'ਤੇ ਸਰਕਾਰ ਉੱਤਰ ਆਈ ਆ। ਸੋ ਇਹਨੂੰ ਡਿਫਰੈਂਸ਼ੀਏਟ ਕਰੋ, ਇਲੀਗਲ ਪੋਜੈਸ਼ਨ ਬਾਏ ਪਾਵਰਫੁੱਲ ਲੈਂਡ ਸ਼ਾਰਕਸ, ਪੋਲੀਟੀਸ਼ੀਅਨਸ, ਬਿਊਰੋਕਰੈਟਸ, ਦੈਟ ਸ਼ੁੱਡ ਬੀ ਯੋਰ ਟੋਪ ਪ੍ਰਾਇਰਿਟੀ। ਅਤੇ ਦੂਸਰਾ ਹੈਗਾ ਪੱਖ ਕਿ ਜਿਹੜੇ ਗਰੀਬ ਆਦਮੀ ਨੇ, ਜਿਹੜੇ ਲੈਂਡਲੈਸ ਨੇ, ਜਿਹੜੇ ਬੇਜ਼ਮੀਨੇ ਨੇ, ਇਹਨਾਂ ਨੂੰ ਰੈਗੂਲਰਾਈਜ਼ ਕਰ ਦਿਓ ਭਾਵਾਂ। ਉਹ ਇਹ ਸਾਰਾ ਕੁਛ ਜਿਹੜਾ ਤੁਹਾਡਾ ਦ ਪੰਜਾਬ ਵਿਲੇਜ ਕਾਮਨ ਲੈਂਡਸ ਐਂਡ ਰੈਗੂਲੇਸ਼ਨ ਐਕਟ ਹੈਗਾ 1961 ਦਾ, ਉਹਦੇ ਤਹਿਤ ਕੀਤਾ ਜਾ ਸਕਦਾ। ਦੂਸਰਾ, ਮਿਨਿਸਟਰ ਸਾਹਿਬ ਨੂੰ ਪਤਾ ਹੀ ਹੋਣਾ ਚਾਹੀਦਾ ਵੈਸੇ ਕਿ ਜਦੋਂ ਕੋਈ ਜ਼ਮੀਨ ਛਡਾਉਣੇ ਆ, ਇੱਦਾਂ ਮੌਕੇ ਤੇ ਜਾ ਕੇ ਥੋੜ੍ਹਾ ਤੁਸੀਂ ਜ਼ਮੀਨ ਛਡਾ ਸਕਦੇ, ਉਹਦੀ ਪ੍ਰਕਿਰਿਆ ਹੈ। ਬੀਡੀਓ ਇੱਕ ਰਿਪੋਰਟ ਬਣਾਉਂਦਾ ਵਾ, ਔਰ ਬੀਡੀਓ ਵੱਲੋਂ ਤੇ ਪੰਚਾਇਤ ਵੱਲੋਂ ਡੀਡੀਪੀਓ ਦੀ ਅਦਾਲਤ ਵਿੱਚ ਕੇਸ ਦਰਜ ਕੀਤਾ ਜਾਂਦਾ। ਵੀ ਡੀਡੀਪੀਓ ਨੇ 3 ਮਹੀਨਿਆਂ 'ਚ ਉਸ ਕੇਸ ਨੂੰ ਡਿਸਾਈਡ ਕਰਨਾ ਚਾਹੀਦਾ। ਉਹ ਡਿਸਪੋਜ਼ੈਸ ਕਰ ਸਕਦਾ ਜਿਹੜਾ ਉਹਦਾ ਸੈਕਸ਼ਨ ਹੈਗਾ 1 ਔਰ ਕਲੋਜ਼ 7 ਹੈ ਜਿਹੜਾ ਉਸ ਪੰਜਾਬ ਵਿਲੇਜ ਕਾਮਨ ਲੈਂਡਸ ਰੈਗੂਲੇਸ਼ਨ ਐਕਟ 1961 ਇਹਦਾ ਇੱਕ ਸੈਕਸ਼ਨ ਹੈਗਾ ਬਕਾਇਦਾ ਤੌਰ ਤੇ, ਜਿਹੜਾ ਪੰਚਾਇਤਾਂ ਨੂੰ ਵਾਪਸ ਜ਼ਮੀਨ ਜਿਹੜਾ ਅਧਿਕਾਰ ਦਵਾਉਂਦਾ ਵਾ। ਤੇ ਜਦੋਂ ਤੁਸੀਂ ਕਿੱਦਾਂ ਪਿੰਡਾਂ ਦੇ ਵਿੱਚ ਜਾ ਕੇ ਧੱਕੇ ਨਾਲ ਜ਼ਮੀਨ ਛਡਾਉਂਦੇ ਹੋ, ਕੀ ਤੁਸੀਂ ਇਹ ਪ੍ਰਕਿਰਿਆ ਪੂਰੀ ਕੀਤੀ ਹੈ, ਜਿਹੜਾ ਕੋਰਟ ਪ੍ਰੋਸੈਸ ਪੂਰਾ ਕੀਤਾ ਹੋਇਆ? ਅਗਰ ਨਹੀਂ ਕੀਤਾ ਤੇ ਇਹਨਾਂ ਲੋਕਾਂ ਸਾਰਿਆਂ ਨੂੰ ਸਟੇ ਮਿਲ ਜਾਣਾ ਅਦਾਲਤਾਂ ਦੇ ਵਿੱਚੋਂ, ਫਿਰ ਉਹਦਾ ਕੀ ਫਾਇਦਾ ਹੋਵੇਗਾ? ਫਿਰ ਇਸ ਨੂੰ 2 ਹਿੱਸਿਆਂ 'ਚ ਵੰਡ ਕੇ ਜਿਹੜੇ ਲੈਂਡਡ ਲੋਕ ਨੇ, ਜਿਹੜੇ ਵੈਲ ਆਫ ਲੋਕ ਨੇ, ਜਿਨ੍ਹਾਂ ਨੇ ਨਜਾਇਜ਼ ਕਬਜ਼ੇ ਕੀਤੇ, ਫਾਰਮ ਹਾਊਸ ਬਣਾਏ, ਹੋਟੇਲ ਬਣਾਏ, ਬਿਲਡਿੰਗਾਂ ਬਣਾਈਆਂ, ਲੈਂਡ ਸ਼ਾਰਕਸ, ਪੋਲੀਟੀਸ਼ੀਅਨਸ, ਬਿਊਰੋਕਰੈਟਸ, ਇਹਨਾਂ ਦੇ ਖਿਲਾਫ ਮੂਵ ਕਰੋ, ਨਾ ਕਿ ਛੋਟੇ ਕਿਸਾਨਾਂ ਨੂੰ। ਔਰ ਮੈਂ ਆਉਣ ਵਾਲੇ ਦਿਨਾਂ 'ਚ ਜਿਹੜਾ ਝਲੇੜੀ ਕਲਾਂ ਫਤਿਹਗੜ੍ਹ ਸਾਹਿਬ ਦਾ ਪਿੰਡ, ਮੈਂ ਆਪ ਜਾਊਂਗਾ ਉੱਥੇ, ਕਿਉਂਕਿ ਕਿਸਾਨ ਬੜੇ ਦਹਿਸ਼ਤ ਵਿੱਚ ਸੀਗੇ, ਡਰੇ ਹੋਏ ਸੀਗੇ। ਉਹਨਾਂ ਨੂੰ ਅੰਦਰ ਬੰਦ ਕਰਕੇ ਪੁਲਿਸ ਨੇ ਜਾ ਕੇ ਅਤੇ ਉੱਥੇ ਧੱਕੇ ਨਾਲ ਜ਼ਮੀਨਾਂ ਜਿਹੜੀਆਂ ਵਾਹੀਆਂ, ਉਹ ਗਲਤ ਹੈਗਾ। ਔਰ ਮੈਂ ਇੱਕ ਕਾਲ ਦੇਣ ਲੱਗਿਆ ਵਾਂ, ਜਿੰਨੇ ਪੰਜਾਬ ਦੇ ਵਿੱਚ ਜਿਹੜੇ ਬੇਜ਼ਮੀਨੇ ਨੇ, ਬਿਲਕੁਲ ਅੱਤ ਦੇ ਛੋਟੇ ਕਿਸਾਨ ਨੇ, ਅਗਰ ਤੁਹਾਡੀਆਂ ਜ਼ਮੀਨਾਂ ਛਡਾਉਣ ਵਾਸਤੇ ਸਰਕਾਰ ਕੋਈ ਉਪਰਾਲਾ ਕਰ ਰਹੀ ਹੈ, ਅਸੀਂ ਤੁਹਾਡੇ ਨਾਲ ਖੜਾਂਗੇ ਉੱਥੇ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਗੈਰ ਕਾਨੂੰਨੀ ਪੋਜੈਸ਼ਨ ਨੇ ਛਡਾਇਆ ਜਾਵੇ 100%, ਲੇਕਿਨ ਛਡਾਇਆ ਜਾਵੇ ਪਹਿਲਾਂ ਵੱਡੇ ਤਾਕਤਵਰ ਲੋਕਾਂ ਦੇ ਉੱਤੋਂ, ਪਾਵਰਫੁੱਲ ਬੰਦਿਆਂ ਤੋਂ, ਔਰ ਮੋਹਾਲੀ ਤੋਂ ਇਸਦੀ ਸਟਾਰਟ ਆਫ ਕੀਤੀ ਜਾਵੇ, ਬਿਕੋਜ਼ ਚੰਡੀਗੜ੍ਹ ਦੇ ਕੈਪੀਟਲ ਦੇ ਆਲੇ ਦੁਆਲੇ ਬਹੁਤ ਜ਼ਮੀਨਾਂ ਦੀ ਕੀਮਤ ਹੈਗੀ ਜ਼ਿਆਦਾ। ਤੋ ਮੈਂ 22 ਤਾਰੀਖ ਨੂੰ ਸੰਡੇ ਵਾਲੇ ਦਿਨ, ਐਤਵਾਰ ਵਾਲੇ ਦਿਨ 22 ਮਈ ਨੂੰ ਗੁਰਦੁਆਰਾ ਅੰਬ ਸਾਹਿਬ ਹੈ ਮੋਹਾਲੀ, ਮੇਰੀ ਤੁਹਾਨੂੰ ਸਾਰੇ ਜ਼ਮੀਨ ਵਾਲਿਆਂ ਨੂੰ ਇਹ ਬੇਨਤੀ ਹੈਗੀ, ਜਿਹੜੇ ਛੋਟੇ ਕਿਸਾਨ ਜੈਨੂਅਨ, ਕੋਈ ਅਮੀਰ ਆਦਮੀ ਨਾ ਮੇਰੇ ਕੋਲ ਆਵੇ ਅਤੇ ਨਾ ਉਹ ਐਕਸਪੈਕਟ ਕਰੇ ਕਿ ਮੈਂ ਕਿਸੇ ਤਰ੍ਹਾਂ ਦੇ ਉਹਦੇ 'ਚ ਕੋਈ ਐਕਸਪੈਕਟ ਜਸਟਿਸ ਦਊਂਗਾ ਜਾਂ ਕੋਈ ਕਰ ਸਕੂੰਗਾ, ਅਸੀਂ ਇੱਕ 3 ਵਕੀਲਾਂ ਦਾ ਪੈਨਲ ਬਣਾਵਾਂਗੇ ਔਰ ਅਸੀਂ ਉੱਥੇ ਬਿਠਾਵਾਂਗੇ ਵਕੀਲ। ਤੁਸੀਂ ਆਪਣੇ ਆਪਣੀਆਂ ਗਿਰਦਾਵਰੀਆਂ ਦੇ ਕਾਗਜ਼ ਲੈ ਕੇ ਆਓ, ਜੇ ਤੁਹਾਡਾ ਕਿਤੇ ਡੀਡੀਪੀਓ ਦੇ ਕੇਸ ਚੱਲਦਾ ਜਾਂ ਡਾਇਰੈਕਟਰ ਰੂਰਲ ਡਿਵੈਲਪਮੈਂਟ ਦੇ ਪੰਚਾਇਤਾਂ ਦੇ ਕੋਈ ਕੇਸ ਚੱਲਦਾ ਤੁਹਾਡੇ, ਜਾਂ ਤੁਹਾਡੇ ਕੋਲ ਆਲਰੇਡੀ ਸਟੇ ਆਰਡਰਸ ਹੈਗੇ ਨੇ, ਜਾਂ ਤੁਹਾਡੇ ਕੋਲ ਗਿਰਦਾਵਰੀਆਂ ਹੈਗੀਆਂ ਜ਼ਮੀਨਾਂ ਦੀਆਂ, ਬੇਜ਼ਮੀਨੇ ਛੋਟੇ ਕਿਸਾਨਾਂ ਨੂੰ ਮੇਰੀ ਅਪੀਲ ਹੈ ਕਿ ਤੁਸੀਂ ਮੋਹਾਲੀ ਅੰਬ ਸਾਹਿਬ ਗੁਰਦੁਆਰੇ
अगले ऐतवार, कल वाला ऐतवार छड के अगले ऐतवार 22 तारीख नूं 11:30 बजे तुसी मेरे कोल उत्थे पहुंचो, मैं तुहाडी इंतजार करूंगा। उत्थे बकायदा तौर ते कानूनी प्रक्रिया दे अनुसार अगर लोड पई पब्लिक इंटरेस्ट लिटिगेशन मूव करांगे, अगर इंडिविजुअल केसेस तुहाडे कोल लोड पई तुहाडी उदां मदद करांगे। तुहानूं फ्री लीगल एड 3 वकीलों का पैनल बना के, जिन्हां दे आने वाले दिनों च मैं नंबर भी छाया करूंगा, तुहानूं पोस्टर सर्कुलेट करूंगा सोशल मीडिया से, तुसी उत्थे पहुंच के अपना दुख ते अपना दर्द दस सकते हो। इस दरम्यान मैं कोशिश करूंगा कि जिहड़ा झलेड़ी कलां जिहड़ा मेरे नोटिस च आया, होर भी मैनूं इनफॉर्म करो किहड़े पिंडां दे विच धक्के नाल छोटे जमीनां तों किसानां जिहड़ियां जमीनां छुड़ाईआं जा रहीआं, आई विल विजिट दैट स्पॉट ऑलसो। सो मेरी तुहानूं दुबारा फरियाद है कि किसी भी छोटे आम सधारण किसान नूं या गरीब आदमी नूं या लैंडलैस बेजमीने नूं घबराउण दी लोड़ नहीं, असीं तुहाडे नाल खड़ांगे। और पंजाब दी विधानसभा च वी इस प्रक्रिया दा गलत जिहड़ी कोई गलत प्रक्रिया कराई जा रही, जिहड़े सारे लॉज नूं बाईपास करके आपे ही मिनिस्टर पिंडां दे विच पहुंच के काम कर रहे ने, उहनूं रोकिया जाएगा। इस दा मैनूं तुहाडा सारिआं दा सहयोग भी चाहीदा वा। और मैं एक बार फिर अपील करदा वां भगवंत मान चीफ मिनिस्टर पंजाब नूं कि तुसीं एफर्ट अच्छा कर रहे हो, लेकिन एफर्ट रोंग पैटर्न ते चढ़ गया तुहाडा। इस नूं तुसीं जे मिनिस्टर ने कली कली जमीन जाके छड़ाउणी ते फिर DDPO ते BDO ते डायरेक्टर रूरल डिवेलपमेंट पंचायत ते सारा महकमा करदा कि फिर उहनूं डिसबैंड कर दिओ, कल्ला मिनिस्टर ही भज्जा फिरे सारे पिंडां दे विच। और सारा यह सोशल मीडिया ट्रिगर्ड कैंपेन है, ये नजर आउंदा नाल कैमरा जा रहा मिनिस्टर दे, इहदे च मतलब तुसीं इह शोहरत खट्टना चाहुंदे हो कि कम करना चाहुंदे हो? जे तां कम करना चाहुंदे हो तां पंजाब दी विधानसभा च इस दी तरमीम करके इहनूं एक्ट पास करके होर स्ट्रोंग इहदियां धारावां नूं करके ते सारे अमीर आदमियां दी जमीना उहनां नूं डिस्पोजेस करो ते पंचायतां नूं जमीना विद द स्ट्रोक ऑफ पेन दित्तियां जा सकदियां, बजाए कि ਪਿੰਡਾਂ ਦੇ ਵਿੱਚ ਜਾ ਕੇ ਕੈਮਰੇ ਲੈ ਕੇ ਤੁਸੀਂ ਜਾ ਕੇ ਕੋਈ ਨੰਬਰ ਬਣਾਉਣ ਦੇ ਚੱਕਰ 'ਚ ਪਏ ਹੋਏ ਹੋ, ਦੈਟ ਇਜ਼ ਰੋਂਗ। ਔਰ ਖਾਸ ਤੌਰ ਤੇ ਮੇਰੀ ਫਿਰ ਅਪੀਲ ਹੈ ਗਵਰਨਮੈਂਟ ਨੂੰ ਕਿ ਪਲੀਜ਼ ਡੂ ਨਾਟ ਡਿਸਪੋਜ਼ਿਸ ਮਾਰਜਨਲ ਸਮਾਲ ਲੈਂਡਲੈਸ ਫਾਰਮਰਸ, ਚਾਹੇ ਉਹ ਕਿਸੇ ਕੈਟੇਗਰੀ ਦੇ ਨੇ, ਉਹਨਾਂ ਨੂੰ ਤੁਸੀਂ ਕੋਈ ਸਗੋਂ ਪਾਲਿਸੀ ਬਣਾਓ ਕਿ ਜਿਹੜੇ ਆਦਮੀ ਕੋਈ ਜ਼ਮੀਨ ਨਹੀਂ ਗੀ, ਜਿਹੜਾ ਆਦਮੀ ਕੋਈ ਕਿੱਲਾ 2-3 ਕਿੱਲੇ ਦੀ ਵਾਹੀ ਕਰ ਰਿਹਾ ਵਾ, ਉਸ ਨੂੰ ਅਸੀਂ ਕੀਮਤ ਪਾ ਕੇ, ਕਿਉਂਕਿ ਇਹਨਾਂ ਨੇ ਆਬਾਦ ਕੀਤੀਆਂ ਜ਼ਮੀਨਾਂ 70-70 ਸਾਲ ਦੇ ਇਹਨਾਂ ਦੇ ਕੋਲ ਪੋਜੈਸ਼ਨ ਨੇ। ਵੈਸੇ ਵੀ ਇੱਕ ਲਾਅ ਹੈਗਾ ਸੁਪਰੀਮ ਕੋਰਟ ਆਫ ਇੰਡੀਆ ਦਾ एडवर्स पोजेशन ਦੇ ਉੱਤੇ, दैट यू कैन नॉट डिस्पोजेस अ परसन डायरेक्टली, ਜਿਹਦੇ ਕੋਲ 12 ਸਾਲਾਂ ਦਾ ਕੋਈ ਪੋਜੀਸ਼ਨ ਰਿਹਾ ਹੋਵੇ, ਇਹ ਸੁਪਰੀਮ ਕੋਰਟ ਆਫ ਇੰਡੀਆ ਦੀ ਬਕਾਇਦਾ ਜਜਮੈਂਟਸ ਹੈਗੀਆਂ। ਸੋ ਤੁਹਾਨੂੰ ਸਾਰਿਆਂ ਨੂੰ ਕਾਲ ਹੈ ਕਿ ਜਿਹੜੇ ਅਫੈਕਟਡ ਲੋਕ ਨੇ, ਜਿਹੜੇ ਸਮਝਦੇ ਨੇ ਕਿ ਸਾਡੇ ਨਾਲ ਧੱਕਾ ਹੋ ਰਿਹਾ, ਤੁਸੀਂ ਗੁਰਦੁਆਰਾ ਅੰਬ ਸਾਹਿਬ ਮੁਹਾਲੀ ਅਗਲੇ ਐਤਵਾਰ 22 ਮਈ ਨੂੰ ਠੀਕ 11:30 ਵਜੇ ਪਹੁੰਚਣ ਦੀ ਤੁਸੀਂ ਕਿਰਪਾਲਤਾ ਕਰਨਾ, ਅਸੀਂ ਤੁਹਾਡੀ ਇਮਦਾਦ ਕਰਾਂਗੇ। ਔਰ ਉਮੀਦ ਕਰਾਂਗੇ ਕਿ ਗਵਰਨਮੈਂਟ ਗਲਤ ਟਰੈਕ ਤੇ ਨਹੀਂ ਚੱਲੇਗੀ ਔਰ ਜੈਨੂਅਨਲੀ ਜਿਹੜੇ ਲੋਕ ਤਾਕਤਵਰ ਜਿਹੜੇ ਲੋਕ ਨੇ ਉਹਨਾਂ ਤੋਂ ਜ਼ਮੀਨਾਂ ਛੁਡਵਾਈਆਂ ਜਾਣਗੀਆਂ। ਮਕਸਦ ਇਹਦਾ ਇਹੀ ਸੀਗਾ ਔਰ ਮੈਂ ਸਮਝਦਾ ਕਿ ਬਹੁਤ ਵੱਡਾ ਇਸ਼ੂ ਆ, ਇਟ ਸ਼ੁੱਡ ਬੀ ਡੈਲਟ ਵਿਦ ਵੈਰੀ ਕੇਅਰਫੁਲੀ ਐਂਡ ਇਟ ਸ਼ੁੱਡ ਨਾਟ ਬੀ ਸੀਨ ਐਜ਼ ਅ ਵਿਕਟਮਾਈਜ਼ੇਸ਼ਨ ਆਫ ਦ ਪੂਅਰ ਪੀਪਲ। ਤੁਹਾਡਾ ਸਾਰਿਆਂ ਦਾ ਮੇਰੇ ਨਾਲ ਜੁੜਨ ਵਾਸਤੇ ਬਹੁਤ ਬਹੁਤ ਸ਼ੁਕਰੀਆ। ਅਗਰ ਤੁਹਾਨੂੰ ਲੱਗਦਾ ਕਿ ਇਸ਼ੂ ਠੀਕ ਹੈਗਾ, ਇਸ ਮੇਰੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ। ਤੁਹਾਡਾ ਧੰਨਵਾਦ। ਸੁਖਪਾਲ ਸਿੰਘ ਖਹਿਰਾ।